ਹੁਣ दिख रहा है जैकेट है पीछे होके दिखा ये जैकेट है ये टी-शर्ट है सो ਅਸੀਂ ਜਾ ਰਹੇ ਹਾਂ ਕੁਝ ਖਾਣ ਪੀਣ ਲੈਣ ਦੇ ਲਈ ਤੇ ਬਾਹਰ ਬਹੁਤ ਮੀਂਹ ਪੈ ਰਿਹਾ ਹੈ ਦੇਖ ਸਕਦੇ ਹੋ ये देखो मींह प्यारा है ये पत्ते भी गिरे हुए हैं चाचू ठंडे बाल गिले हैं चाचू ना क्या है मीच दा पता आ यार के बाल गिले लैड कहीं पैरां तो थल्ले हो मीच दा मोमोस मोमोस खाएगा मोमोस खाऊंगा मोमोस ਦੇ ਨਾਲ ਹੋਰ ਕੁਝ ਤਾਂ ਨਹੀਂ ਖਾਣਾ ਚਟਨੀ ਵਗੈਰਾ चटनी मैं चिट्टी सॉरी चटनी चटनी नहीं चिट्टी सॉस खाऊंगा मेयोनीज ओके ठीक है उधर लाइट बंद कर दो स्ट्रीट फूड खान चले हैं पैक भी करा के लेके आऊंगी सानू देख लो जी ਅਸੀਂ ਨਾ ਕੇ ਆਏ ਹਾਂ चुद्दा बैल तोड़ तक ਇਹਦਾ ਵੀ ਲੋਕ ਉਹ ਗੱਡੀ ਚਲੇ ਜਾਓ ਇਦਾਂ ਹੀ ਪਈ ਟੇਸਟੀ ਫੂਡ ਕਾਰਨਰ ਓਕੇ ਦਿਸ ਮਨੀ ਇਜ਼ ਫੂਡ ਕਾਰਨਰ ਤੇ ਖਾਣਾ ਪੈਣਾ ਜੀ चुमड़ी है 버ਗਰ ਫਰਾਈਜ਼ ਸੈਂਡਵਿਚ ਮਨਚੂਰੀਅਨ ਮੋਮੋਸ ਪੀਜ਼ਾ ਬਹੁਤ ਜ਼ਿਆਦਾ ਟੇਸਟੀ ਬਣਾਉਂਦਾ ਪਾਸਤਾ ਪੈਟੀ ਨੂਡਲ ਇੱਕ ਤੱਕ ਰਹੋ ਫੁੱਲ ਪਲੇਟ ਨੂਡਲ ਵੈਜ ਨੂਡਲ ਫੁੱਲ ਪਲੇਟ ਚ ਠੀਕ ਹੈ ਜੀ ਦੇਖਿਓ ਉਹਦੇ ਵੀਰ ਮਨਚੂਰੀਅਨ ਕਹਤੇ ਹਾਂਜੀ ਇੱਕ ਮਿੰਟ ਹੁਣ ਤੁਸੀਂ ਮੈਨੂੰ ਦੱਸ ਦਿਓ ਬਸ ਆਰਡਰ ਕਿਆ ਦੇਣਾ ਹੈ ਉਹ ਇੱਕ ਹਾਂਜੀ ਫੁੱਲ ਪਲੇਟ ਨੂਡਲ ਠੀਕ ਹੈ ਇੱਕ ਗ੍ਰੇਵੀ ਵਾਲੇ ਹਾਫ ਪਲੇਟ ਮਨਚੂਰੀਅਨ ਠੀਕ ਹੈ ਤੇ ਸਪਰਿੰਗ ਰੋਲ ਕਰਾ ਲਿਓ ਮੈਗੀ ਸਪਰਿੰਗ ਰੋਲ ਨਾਲ ਨੂਡਲ ਇੱਕ ਪਲੇਟ ਆਹ ਨੂਡਲ ਦੀ ਇੱਕ ਮੈਗੀ ਹਾਂ 4 ਹੋਰ ਹਾਂਜੀ ਉਹ ਨਹੀਂ ਹੈਗੇ ਡਰਾਈ ਠੀਕ ਹੈ ਵੀਰ ਜੀ ਥੈਂਕ ਯੂ
ਹੁਣ ਅਸੀਂ ਲੈ ਲਿਆ ਸਾਰਾ ਸਮਾਨ ਜਦੋਂ ਚਲੋ ਹੁਣ ਅਸੀਂ ਘਰ ਚੱਲੇ, ਘਰ ਖਾਉਂਗੇ ਜਾ ਕੇ। ਠੀਕ ਹੈ, ਇਹ ਸਾਡਾ ਉਹਦੇ ਵੀਰ ਹੈ। ਉਹਦੇ ਹੈਲੋ ਕਰਦੇ ਮਨਚੂਰੀਅਨ ਇਹ ਸਾਨੂੰ ਦੂਜੇ ਵੀ ਮਿਲ ਗਏ, ਗ੍ਰੇਵੀ ਵਾਲੇ ਵੀ ਮਿਲ ਗਏ। ਉਹਨਾਂ ਕੋਲ ਹੈ ਨਹੀਂ ਤੇ ਟੇਸਟੀ ਫੂਡ ਕਾਰਨਰ ਵਾਲਿਆਂ ਕੋਲ ਮਿਲ ਗਏ। ਠੀਕ ਹੈ, ਹੁਣ ਅਸੀਂ ਘਰ ਜਾ ਰਹੇ ਹਾਂ। ਠੀਕ ਹੈ, ਆਹੀ ਚੀਜ਼ ਤਾਂ ਮਰਾ ਦਿੰਦੀ ਹੈ ਕਸਮ ਲੱਗੇ। ਸਾਲਾਂ ਤੋਂ ਹੁੰਦੇ ਹਨ ਜੀ ਤੇ ਕਈਆਂ ਪਾਸ ਬੰਦ ਕਰ ਦਿਓ ਤੇ ਲਿਆ ਤਾਕੀ ਲਾ ਦੇ ਵਿੰਨਾ ਕਲੋਸ ਵੈਰੀ ਗੁੱਡ ਮੇਰੇ ਆ ਗਈ ਟੋਪੀ ਲੈ ਲਈ ਉੱਥੇ ਕੋਈ ਲੈ ਆਂਦੇ ਦੁਬਾਰਾ ਉਹਦੇ ਕਾਫੀ ਵਿਦ ਕਰਨ ਦਾ ਸੁਣਿਆ ਹੋਣਾ। ਕਾਫੀ ਵਿਦ ਫਾਸਟ ਫੂਡ। चलो जैस्मीन, हाँ जैस्मीन इधर करो हेलो, चाची के साथ हेलो करो। क्या हमारे चैनल को सब्सक्राइब करो। इधर देख के बोल, हमारे चैनल को सब्सक्राइब करो। सरप्राइज नहीं सब्सक्राइब। सब्सक्राइब तुम भी बोलो, बोलो हमारे चैनल को, हमारे चैनल को, पहले हमारे चैनल को, पहले हमारे चैनल को बोल रहे हैं। हमारे मारो थालो में चैनल को सब्सक्राइब करें। सब्सक्राइब जसू चाची चाची
ਬਾਏ ਬਾਏ। Thank you. Bye bye. Bye. Tata. Like. ਸ਼ੇਅਰ, Share. ਕਮੈਂਟ, Comment. ਸਬਸਕ੍ਰਾਈਬ Subscribe. ਕਰ ਦਿਓ। Bye bye. ਬਾਏ ਬਾਏ। See you.